ਸਾਰਿਆਂ ਨੂੰ ਹੈਲੋ ਤੇ ਮੇਰੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਹੈ। ਅੱਜ ਦੀ ਇਸ ਵੀਡੀਓ 'ਚ ਅਸੀਂ ਫਿਰ ਤੋਂ ਇਟਾਲੀਅਨ ਗ੍ਰਾਮਰ ਦੇਖਾਂਗੇ ਤੇ ਅਸੀਂ ਦੇਖਾਂਗੇ ਵੈਰਬੀ ਇਨ ISC। ਇਹ ਇੱਦਾਂ ਦੇ ਵੈਰਬੀ ਹੁੰਦੇ ਆ ਜਿਹੜੇ ਰੈਗੂਲਰ ਹੀ ਹੁੰਦੇ ਆ, ਪਰ ਇਹ ਜਿਹੜੇ ਇੱਕ ਵਾਰ ਅਸੀਂ ਕੁੰਜੂਗਾਰੇ ਕਰਾਂਗੇ ਉਹ ਥੋੜੇ ਜਿਹੇ ਚੇਂਜ ਹੋ ਜਾਂਦੇ ਆ। ਅਸੀਂ ਸਮਝਣ ਨੂੰ ਐਗਜ਼ਾਮਪਲ ਦੇਖਾਂਗੇ। ਵੈਰਬੋ ਕਾਪੀਰੇ, ਕਾਪੀਰੇ ਦਾ ਮਤਲਬ ਹੁੰਦਾ ਸਮਝਣਾ। ਫਿਰ ਅਸੀਂ ਦੇਖ ਸਕਦੇ ਇਹਦਾ ਜਿਹੜਾ ਕੁੰਜੂਗੇਸ਼ਨ ਆ ਕੁਛ ਇੱਦਾਂ ਬਣਦਾ, io capisco, tu capisci, lui lei capisce, noi capiamo, voi capite, loro capiscono। यानी कि मैं समझदा, तू समझदी या समझदा, lui lei समझदे, इदां। ਤੇ ਇਹਦੇ ਵਿੱਚ ਜਿਹੜਾ ਅਸੀਂ ਮੇਨ ਚੀਜ਼ ਦੇਖ ਸਕਦੇ ਹਾਂ ਉਹ ਇਹ ਆ ਕਿ ਮੋਰਲੇ 3 ਅਕਸ਼ਰ ਜਿਹੜੇ ਆ ਈਰੇ ਤੋਂ ਪਹਿਲਾਂ ਵਾਲੇ ਉਹ ਸੇਮ ਰਹਿੰਦੇ ਆ ਤੇ ਉਸ ਤੋਂ ਬਾਅਦ ਆਉਂਦਾ ਇਸਕ ਤੇ ਓ, ਤੇ ਇਹ ਹੈਗਾ ਈਓ ਦਾ ਕਾਪਿਸਕੋ ਤੇ ਟੂ ਦਾ ਹੈ ਕਾਪੀਸ਼ੀ। ਤੇ ਇਹ ਕਾਪੀਸ਼ੀ ਤੇ ਲੂਈ ਲੈ ਕਾਪੀਸ਼ੀ ਤਾਂ ਆ ਕਿਉਂਕਿ ਅਸੀਂ ਇੱਕ ਵੀਡੀਓ ਵਿੱਚ ਵੀ ਦੇਖਿਆ ਸੀ ਜਿਹੜੇ SC ਤੇ ISC ਤੇ E ਇਕੱਠੇ ਹੋਣ ਸ਼ੀ ਜਾਂ ਛੇ ਹੁੰਦੇ ਆ, ਇਸ ਕਰਕੇ ਜਿਹੜੇ ਟੂ ਕਾਪੀਸ਼ੀ ਲੂਈ ਲਈ ਕਾਪੀਸ਼ੇ। ਉਸ ਤੋਂ ਬਾਅਦ ਇਹ ਵਾਲੇ ਜਿਹੜੇ ਕਾਪੀਆਮੋ, ਕਾਪੀਤੇ ਤੇ ਕਾਪਿਸਕੋਨੋ, ਇਹਨਾਂ ਵਿੱਚ ਕਾਪੀਆਮੋ ਤੇ ਕਾਪੀਤੇ ਨੋਰਮਲ ਹੈ ਜਿੱਦਾਂ ਪਿਛਲੀਆਂ ਵੀਡੀਓ ਵਿੱਚ ਦੇਖਿਆ ਸੀਗਾ ਅਸੀਂ, ਤੇ ਲੋਰੋ ਕੱਪ ਇਸ ਓਨੋ। ਤੇ ਇਹ ਜਿਹੜਾ ਆ ਇਹ ਅਸੀਂ ਹੁਣ ਫਿਰ ਤੋਂ ਇੱਕ ਹੋਰ ਐਗਜ਼ਾਮਪਲ ਵੀ ਦੇਖਦੇ ਹਾਂ ਕੋਸਟਰੂਈਰੇ ਨਾਲ। ਇਹ ਅਸੀਂ ਦੇਖ ਸਕਦੇ ਹਾਂ ਜਿਹੜਾ ਈਰੇ ਤੋਂ ਪਹਿਲਾਂ ਵਾਲਾ ਆ ਸਾਈਡ ਉਹ ਸੇਮ ਰਹਿੰਦੀ ਆ, ਕੋਸਟਰੂਇਸਕੋ, ਕੋਸਟਰੂਇਸ਼ੀ, ਕੋਸਟਰੂਇਸ਼ੇ, ਕੋਸਟਰੂਇਆਮੋ, ਕੋਸਟਰੂਈਤੇ। ਇਹ ਦੋਨੋਂ ਜਿਹੜੇ ਇਹ ਸੌਖੇ ਆਸਾਨ ਆ। ਉਸ ਤੋਂ ਬਾਅਦ ਕੋਸਟਰੂਈਸਕੋਨੋ। ਤੇ ਇਹਦੇ ਵਿੱਚ ਜਿਹੜੇ ਮੇਨ ਹੁੰਦੇ ਆ ਵੈਰਬੀ ਦਾ ਉਹ ਇਹ ਹੁੰਦਾ ਕਿ ਜਿਹੜਾ ਈਰੇ ਆਰੇ ਤੇ ਏਰੇ ਤੇ ਪਹਿਲਾ ਜਿਹੜਾ ਪਾਰਟ ਹੁੰਦਾ ਉਹ ਸੇਮ ਰਹਿੰਦਾ ਤੇ ਪਿਛਲੇ ਜਿਹੜੇ ਉਹ ਚੇਂਜ ਹੁੰਦੇ ਆ, ਤੇ ਇਹ ਇੱਦਾਂ ਚੇਂਜ ਹੁੰਦੇ ਆ। ਅਸੀਂ ਅੱਜ ਦੀ ਵੀਡੀਓ 'ਚ ਇਹਨਾਂ ਦੇ ਜ਼ਿਆਦਾ ਐਗਜ਼ਾਮਪਲ ਦੇਖਾਂਗੇ ਤੇ ਐਂਡ ਵਿੱਚ ਮੈਂ ਤੁਹਾਨੂੰ ਉਹ ਸਾਰੇ ਵੈਰਬੀ ਦੱਸੂੰਗੀ ਜਿਹੜੇ ਜ਼ਿਆਦਾ ਜ਼ਰੂਰੀ ਆ, ਜਿਹੜੇ ਕਿ ਇੱਦਾਂ ਕੁੰਜੂਗਾਰੇ ਹੁੰਦੇ ਆ ਤੇ ਉਹਨਾਂ 'ਤੇ ਤੁਸੀਂ ਐਕਸਰਸਾਈਜ਼ ਵੀ ਕਰ ਸਕਦੇ ਆ। ਉਸ ਤੋਂ ਬਾਅਦ ਅਸੀਂ ਦੇਖਾਂਗੇ ਡੈਫੀਨੀਰੇ। ਡੈਫੀਨੀਰੇ ਦਾ ਮਤਲਬ ਹੁੰਦਾ ਹੈ ਕੋਈ ਚੀਜ਼ ਡਿਫਾਈਨ ਕਰਨੀ, ਤੇ ਪਹਿਲੋਂ ਅਸੀਂ ਦੇਖਿਆ ਸੀ ਕੋਸਟਰੂਈਰੇ, ਤੇ ਕੋਸਟਰੂਈਰੇ ਦਾ ਮਤਲਬ ਹੁੰਦਾ ਹੈ ਕੋਈ ਚੀਜ਼ ਬਿਲਡ ਕਰਨੀ, ਬਣਾਉਣੀ। ਜਿੱਦਾਂ ਕਿ ਕੋਸਟਰੂਈਰੇ ਹੁਣ ਆਕਾਸ਼ ਇੱਕ ਘਰ ਬਣਾਉਣਾ, ਇੱਦਾਂ। ਡੈਫੀਨੀਰੇ ਦੇਖਦੇ ਆ ਹੁਣ। ਇਹ ਵੀ ਡੈਫੀਨੀਰੇ ਜਿਹੜਾ ਈਰੇ ਤੋਂ ਪਹਿਲਾਂ ਹੈ ਡੈਫਿਨ ਤੱਕ ਸਾਰਾ ਸੇਮ ਰਹਿੰਦਾ ਹੈ, ਯਾਨੀ ਕਿ ਡੈਫਿਨ ਇਸਕੋ, ਡੈਫਿਨਿਸ਼ੀ, ਡੈਫਿਨਿਸ਼ੇ, ਡੈਫਿਨਿਆਮੋ, ਡੈਫਿਨੀਤੇ ਤਾਂ ਪਿਛਲੀ ਵੀਡੀਓ ਦੀ ਤਰ੍ਹਾਂ ਆ। ਤੇ ਉਸ ਤੋਂ ਬਾਅਦ ਡੈਫਿਨਿਸਕੋਨੋ। ਤੇ ਇਹ ਵਾਲੇ ਆ ਜਿਹੜੇ ਇਹ ਹਮੇਸ਼ਾ ਇੱਦਾਂ ਹੀ ਰਹਿੰਦੇ ਸੀ, ਦੇਖ ਸਕਦੇ ਹਾਂ ਸਾਰਿਆਂ 'ਚ ਜਿਹੜੇ ਅਸੀਂ ਦੇਖੇ ਹੁਣ ਤੱਕ ਪਿਛਲਾ ਸਾਈਡ ਇੱਦਾਂ ਰਹਿੰਦਾ। ਤੇ ਇਹ ਚੀਜ਼ ਤੁਸੀਂ ਜ਼ਿਆਦਾ ਐਕਸਰਸਾਈਜ਼ ਕਰਕੇ ਵੀ ਤੁਹਾਨੂੰ ਸਮਝ ਲੱਗ ਸਕਦੀ ਹੈ, ਤੇ ਜ਼ਿਆਦਾ ਜੇ ਤੁਸੀਂ ਇਹ ਚੀਜ਼ਾਂ ਬੋਲੋਗੇ ਸੈਂਟੈਂਸ ਵਿੱਚ ਯੂਜ਼ ਕਰੋਗੇ ਫਿਰ ਤੁਹਾਨੂੰ ਇਹ ਆਸਾਨੀ ਨਾਲ ਚੇਤੇ ਰਹਿਣੀਆਂ ਆ। ਤੁਸੀਂ ਦੇਖ ਸਕਦੇ ਹੋ ਬਸ ਰੂਲ ਮੇਨ ਇਹ ਆ ਕਿ ਬਾਕੀ ਜਿਹੜੇ ਇਸਕੋ, ਇਸ਼ੀ, ਇਸ਼ੇ ਜਾਂ ਫਿਰ ਡੈਫਿਨਿਆਮੋ ਤੇ ਈਤੇ ਤੇ ਇਸਕੋਨੋ, ਇਹ ਵਾਲੇ ਜਿਹੜੇ ਆ ਇਹ ਤੁਸੀਂ ਯਾਦ ਰੱਖਣ ਦੀ ਕੋਸ਼ਿਸ਼ ਕਰ ਸਕਦੇ ਆ। ਤੇ ਜਿਹੜਾ ਮੋਰਲਾ ਸਾਈਡ ਆ ਉਹ ਬਸ ਇਹ ਆ ਕਿ ਈਰੇ ਆਰੇ ਤੇ ਏਰੇ ਤੋਂ ਜਿਹੜਾ ਪਹਿਲਾ ਆ ਉਹ ਸੇਮ ਰਹਿੰਦਾ ਆ ਵੈਰਬੀ ਰੈਗੂਲਾਰੀ ਦੇ ਵਿੱਚ। ਉਸ ਤੋਂ ਬਾਅਦ ਹੋਰ ਅਸੀਂ ਐਗਜ਼ਾਮਪਲ ਦੇਖ ਸਕਦੇ ਹਾਂ ਫੀਨੀਰੇ, ਪ੍ਰੇਫੇਰੀਰੇ ਤੇ ਪੂਲੀਰੇ ਨਾਲ। ਫੀਨੀਰੇ ਦਾ ਮਤਲਬ ਹੁੰਦਾ ਹੈ ਖਤਮ ਕਰਨਾ, ਪ੍ਰੇਫੇਰੀਰੇ ਦਾ ਮਤਲਬ ਹੁੰਦਾ ਹੈ ਕੋਈ ਚੀਜ਼ ਪ੍ਰੈਫਰ ਕਰਨੀ, ਪੂਲੀਰੇ ਦਾ ਮਤਲਬ ਹੁੰਦਾ ਹੈ ਸਾਫ ਸਫਾਈ ਕਰਨੀ, ਕੁਛ ਸਾਫ ਕਰਨਾ। ਇੱਥੇ ਅਸੀਂ ਦੇਖ ਸਕਦੇ ਹਾਂ io finisco, tu finisci, lui lei finisce, noi finiamo, voi finite, loro finiscono। ਇੱਦਾਂ ਹੀ ਆ preferire, io preferisco, tu preferisci, lui lei preferisce, noi preferiamo, voi preferite, loro preferiscono। ਉਸ ਤੋਂ ਬਾਅਦ io pulisco, tu pulisci, lui lei pulisce, noi puliamo, voi pulite, loro puliscono। ਜੇ ਤੁਹਾਨੂੰ ਯਾਦ ਹੋਊਗਾ ਵੋਈ ਲਈ ਅਸੀਂ ਪਿਛਲੀ ਵੀਡੀਓ ਵਿੱਚ ਦੇਖਿਆ ਸੀ ਕਿ ਜੇ ਈਰੇ ਆਰੇ ਤੇ ਏਰੇ ਵਿੱਚ ਜਿਹੜੀ ਐਂਡਿੰਗ ਹੁੰਦੀ ਆ ਉਹਨਾਂ ਦੇ ਵਿੱਚ ਇਹ ਹੁੰਦਾ ਹੈ ਕਿ ਵੋਈ ਦੇ ਵਿੱਚ ਸੇਮ ਰਹਿੰਦਾ ਆ, ਬਸ ਜਿਹੜਾ ਆ ਰਿਹਾ ਉਹਦੀ ਜਗ੍ਹਾ ਅਸੀਂ ਇੱਕ ਟੀ ਪਾ ਦੇਵਾਂਗੇ। ਤੇ ਇਹ ਚੀਜ਼ ਵੀ ਤੁਸੀਂ ਯਾਦ ਰੱਖ ਸਕਦੇ ਹੋ ਵੋਈ ਲਈ।
ਤੇ ਉਸ ਤੋਂ ਬਾਅਦ ਜਿਹੜਾ ਬਾਕੀ ਦਾ ਤੁਸੀਂ ਜਿੰਨਾ ਜ਼ਿਆਦਾ ਇਹਨਾਂ ਨੂੰ ਰਿਵਾਈਜ਼ ਕਰੋਗੇ ਉਨਾ ਤੁਹਾਨੂੰ ਆਸਾਨੀ ਨਾਲ ਇਹ ਦਿਮਾਗ ਵਿੱਚ ਇਹ ਬੈਠ ਜਾਣੀ ਆ। ਇਹ ਹੈਗੇ ਹੋਰ ਐਗਜ਼ਾਮਪਲ ਕੁਛ ਵੈਰਬੀਆਂ ਦੇ ਜਿਹੜੇ ਕਿ ਇੱਦਾਂ ਹੀ ਹੁੰਦੇ ਆ, ਜਿੱਦਾਂ ਕਿ colpire ਯਾਨੀ ਕਿ ਹਿੱਟ ਕਰਨਾ, ਇਹ ਹੁੰਦਾ io colpisco, tu colpisci, lui lei colpisce, noi colpiamo, voi colpite, loro colpiscono। ਉਸ ਤੋਂ ਬਾਅਦ contribuire ਯਾਨੀ ਕਿ ਆਪਣਾ ਯੋਗਦਾਨ ਦੇਣਾ, io contribuisco, tu contribuisci, lui lei contribuisce, noi contribuiamo, voi contribuite, loro contribuiscono। ਉਸ ਤੋਂ ਬਾਅਦ dimagrire ਯਾਨੀ ਕਿ ਪਤਲੇ ਹੋਣਾ, ਜਾਂ ਫਿਰ fallire ਯਾਨੀ ਕਿ ਅਸਫਲ ਹੋਣਾ, ਅਸਫਲਤਾ ਪ੍ਰਾਪਤ ਹੋਣੀ, ferire ਯਾਨੀ ਕਿ ਕਿਸੇ ਨੂੰ ਠੇਸ ਪਹੁੰਚਾਉਣੀ ਜਾਂ ਚੋਟ ਲੱਗਣੀ ਵੀ ਹੋ ਸਕਦਾ, ਚੋਟ ਪਹੁੰਚਾਉਣੀ ਵੀ, garantire ਯਾਨੀ ਕਿ ਗਾਰੰਟੀ ਦੇਣਾ, impedire ਯਾਨੀ ਕਿ ਰੋਕਣਾ ਕਿਸੇ ਚੀਜ਼ ਤੋਂ, obbedire ਯਾਨੀ ਕਿ ਕਹਿਣਾ ਮੰਨਣਾ, ਉਸ ਤੋਂ ਬਾਅਦ proibire ਯਾਨੀ ਕਿ ਮਨਾ ਕਰਨਾ, punire ਯਾਨੀ ਕਿ ਸਜ਼ਾ ਦੇਣੀ, ਤੇ restituire ਵਾਪਿਸ ਕਰਨਾ ਕੋਈ ਚੀਜ਼, ਯਾਨੀ ਕਿ ਤੁਹਾਡੇ ਕੋਲ ਕਿਸੇ ਦੀ ਕੋਈ ਚੀਜ਼ ਆ ਅਤੇ ਤੁਸੀਂ ਉਹ ਵਾਪਸ ਕਰਨੀ ਆ ਤੇ ਉਹਨੂੰ ਕਹੀਦਾ restituire। ਉਸ ਤੋਂ ਬਾਅਦ stupire ਯਾਨੀ ਕਿ ਹੈਰਾਨ ਕਰਨਾ, trasferirsi ਯਾਨੀ ਕਿ ਟਰਾਂਸਫਰ ਹੋਣਾ ਆਪ ਖੁਦ, ਉਸ ਤੋਂ ਬਾਅਦ unire ਯਾਨੀ ਕਿ ਇਕੱਠਾ ਕਰਨਾ। ਇੱਕ ਇਹਦੇ ਵਿੱਚ ਵਰਬ ਆ trasferirsi, ਤੇ ਇਹਦੇ ਵਿੱਚ ਪਿੱਛੇ ਆਉਂਦਾ ਸੀ, ਤੇ ਇਹ ਜਿਹੜੇ ਸੀ ਹੁੰਦੇ ਆ trasferirsi ਵਾਲੇ ਵਰਬ ਜਿਹੜੇ ਹੁੰਦੇ ਆ ਇਹ ਅਲੱਗ ਤਰੀਕੇ ਨਾਲ conjugare ਹੁੰਦੇ ਆ, ਤੇ ਇਹ ਵਾਲੇ ਜਿਹੜੇ ਅਸੀਂ ਅਗਲੀਆਂ ਵੀਡੀਓ ਵਿੱਚ ਦੇਖਣੇ ਆ ਇਹ ਥੋੜ੍ਹੇ ਜਿਹੇ ਜਿਹੜੇ ਨੋਰਮਲ ਵਰਬ ਹੀ ਇਹਦੇ ਨਾਲੋਂ ਥੋੜ੍ਹੇ ਜਿਹੇ ਅਲੱਗ ਹੁੰਦੇ ਆ, ਪਰ ਇਹ ਸਮਝਣੇ ਕਾਫੀ ਆਸਾਨ ਆ। ਇਹ ਜਿੱਦਾਂ ਐਗਜ਼ਾਮਪਲ ਦੀ ਤਰ੍ਹਾਂ conjugazione ਦੱਸੀਏ ਤੇ ਇਹ ਹੋ ਸਕਦਾ io mi trasferisco ਯਾਨੀ ਕਿ ਇਹਦੇ ਵਿੱਚ ਇੱਕ ਮੀ ਆਉਂਦਾ io ਲਈ, tu ti trasferisci ਯਾਨੀ ਕਿ ਤੀ ਆਉਂਦਾ tu ਲਈ, lui lei si trasferisce, noi ci trasferiamo, voi vi trasferite e loro si trasferiscono। ਇਹ ਵਾਲਾ ਸਿਰਫ ਇੱਕ ਐਗਜ਼ਾਮਪਲ ਆ ਜਿਹੜਾ ਕਿ ਸੇਮ ਜਿਹੜਾ ਪੈਟਰਨ ਹੈ ਹੁਣ ਤੱਕ ਦੇਖਿਆ ਸੀ ਅੱਜ ਦੀ ਵੀਡੀਓ ਵਿੱਚ ਉਹ ਯੂਜ਼ ਕਰਦਾ ਆ, ਪਰ ਇਹਦੇ ਨਾਲ ਹੋਰ ਚੀਜ਼ਾਂ ਐਡ ਹੁੰਦੀਆਂ, ਅਤੇ ਇਹ ਹੁੰਦੀਆਂ ਆ trasferirsi ਜਿੱਦਾਂ ਸੀ ਵਾਲੇ ਜਿਹੜੇ ਵਰਬ ਹੁੰਦੇ ਆ ਉਹਨਾਂ ਨਾਲ। ਅਤੇ ਜਿਹੜੇ ਵਰਬ ਆ ਇਹ ਅਸੀਂ ਹੋਰ ਵੀ ਜ਼ਿਆਦਾ ਗਹਿਰੇ ਤਰੀਕੇ ਨਾਲ ਦੇਖਾਂਗੇ ਅਗਲੀਆਂ ਵੀਡੀਓ ਵਿੱਚ, ਅਤੇ ਇਸ ਕਰਕੇ ਲਈ ਹੁਣ ਤੱਕ ਤੁਸੀਂ ਬਸ ਜਿਹੜਾ ਮੇਨ ਆ io mi trasferisco ਦਾ ਜਿਹੜਾ trasferisco ਵਾਲੀ ਸਾਈਡ ਹੈ, ਜਾਂ trasferisci ਜਾਂ ਫਿਰ trasferisce ਜਾਂ ਫਿਰ trasferiamo ਜਾਂ trasferite ਜਾਂ ਫਿਰ trasferiscono ਵਾਲੇ ਆ, ਉਹ ਤੁਸੀਂ ਬਸ ਯਾਦ ਰੱਖਣੇ ਆ। ਜਿਹੜੇ ਅਸੀਂ ਹੁਣ ਮੈਂ ਤੁਹਾਨੂੰ ਦੱਸਿਆ ਮੀ ਤੀ ਵਾਲੇ ਇਹ ਅਸੀਂ ਅਗਲੀਆਂ ਵੀਡੀਓ ਵਿੱਚ ਦੇਖ ਲਵਾਂਗੇ। ਉਸ ਤੋਂ ਬਾਅਦ unire ਯਾਨੀ ਕਿ ਇਕੱਠਾ ਕਰਨਾ। ਅੱਜ ਦੀ ਵੀਡੀਓ ਨੂੰ ਅਸੀਂ ਇੱਥੇ ਐਂਡ ਕਰਾਂਗੇ। ਅੱਜ ਦੀ ਵੀਡੀਓ ਥੋੜ੍ਹੀ ਘੱਟ ਲੰਬੀ ਸੀਗੀ, ਪਰ ਇਹ ਸਿਰਫ ਤੁਹਾਨੂੰ ਤਾਂ ਦਿੱਤੀ ਗਈ ਹੈ ਕਿਉਂਕਿ ਇਹ ਇੱਕ ਬੇਸ ਹੈ। ਇੱਕ ਹੋਰ ਜਿਹੜੀਆਂ ਅਗਲੀਆਂ ਵੀਡੀਓ ਆਉਣੀਆਂ ਥੋੜ੍ਹੀਆਂ ਜ਼ਿਆਦਾ ਕੰਪਲੀਕੇਟਡ ਵਰਬੀ ਯੂਜ਼ ਕਰਾਂਗੇ ਉਹਦੇ ਲਈ। ਅੱਜ ਦੀ ਵੀਡੀਓ ਦੇਖਣ ਲਈ ਬਹੁਤ ਬਹੁਤ ਥੈਂਕ ਯੂ। ਗ੍ਰਾzie per la visione।